सिख धर्म दे विच गुरबाणी कीर्तन परमात्मा की भगती करन दा उस अकाल पुरख दे नाल जुड़न दा इको एक प्रमुख तरीका दस्या गया है। आत्मा नू परमात्मा दे नाल मिलाउण दा इको एक जरिया। गुरु ग्रंथ साहिब दे विच अंकित सारी दी सारी बाणी रागां दे विच दर्ज है ते रागां दे अनुसार रागां दे विच गुरबाणी नू बाणी नू गायन करन नू ही कीर्तन कहा जांदा है। तुहानू सब नू पता होवेगा कि दरबार साहिब दे हजूरी रागी भाई लखविंदर सिंह जी जिन्हां दी अखां दी दुनियावी जोत तां नहीं है पर वो इन्ना रस पिन्ना इन्ना आनंदमय कीर्तन करदे ने कि हर एक जिहड़ा इंसान आ उहनां दे कीर्तन दा दीवाना है। उन्हां दी तरह ही अज एक अजिहे छोटे वीर दे नाल तुहानूं मिलाउण जा रहे हां, उन्हां दे नाल मुलाकात करवाउण जा रहे हां जिन्हां दी अखां दी जोता नहीं है पर वह भी बहुत सोहणा गुरबाणी कीर्तन करदे ने। आओ उन्हां दे नाल गलबात करदे हां ते उन्हां दे कोलों शब्द कीर्तन श्रवण करदे हां। वाहिगुरू जी का खालसा वाहिगुरू जी की फतेह। वीर जी की नाम है तुहाडा? मेरा नाम शुभकर्मन सिंह। शुभकर्मन सिंह जी तुहाडी उम्र किन्नी है? 13 साल। 13 साल की इन्नी छोटी उम्र के इन्ना सोहना कीर्तन करते हो, तुहाड़ी अखां की जोत नहीं है पर तुसी ये जड़ा कीर्तन आ खुद ही करते हो या तुसी ये किसे तो सीखते भी हो, किसी अकैडमी जाते हो, क्लासा लाने हो? क्लास लाई दी है गुरुद्वारे सीखी जाए। तुसी जिथों क्लासा लेंदे हो जिहड़ी अकैडमी तो एक कीर्तन सीख रहे हो तुहानू उत्थे कीर्तन सीखण दे विच कोई प्रॉब्लम कोई दिक्कत का सामना करना पैंदा या नहीं सब कुछ वधिया चलदा? कोई प्रॉब्लम नहीं आउंदी, सब कुछ वधिया। ठीक है जी। सो ये साढ़े नाल छोटे वीर शुभकर्मन सिंह जिन्हां नाल असीं गलबात कीती, उन्हां दी 13 साल की उम्र है, उन्हां दी अखां दी जोत नहीं पर वो बहुत सोहना कीर्तन करते हैं। आओ हुण उन्हां दे कोलों कीर्तन सरवण करते हाँ। वाहिगुरु जी का खालसा वाहिगुरु जी की फतेह। पातत अदारन सब गोर अदा
अपने सत गुर के बलहारे, सत गुर के बलहारे, सत गुर के बलहारे, अपने सत गुर के बलहारे, सत गुर के बलहारे, सत गुर के बलहारे। अपने सत गुर के बलहारे, सत गुर के बलहारे, सत गुर के बलहारे, अपने सत गुर के बलहारे, सत गुर के बलहारे, सत गुर के बलहारे। अपने सत गुर के बलहारे, सत गुर के बलहारे, सत गुर के बलहारे, अपने सत गुर के बलहारे, सत गुर के बलहारे, सत गुर के बलहारे। अंतर जामी करने हारा, सोई कसम हमारा, अपने सत गुर के बलहारे, सत गुर के बलहारे, सत गुर के बलहारे, अपने सत गुर के बलहारे, सत गुर के बलहारे, सत गुर के सफल दर्शन अकाल मूर्त कब है बिहो बनहारा, कंठ लगाए अपने जन राखी अपनी प्रीत प्यारा, अपनी प्रीत प्यारा, अपने सत गुर के बलहारे, सत गुर के बलहारे, सत
अपने सत गुर कैबल हारे सत गुर कैबल हारे सत गुर कैबल हारे अपने सत गुर कैबल हारे सत गुर कैबल हारे सत गुर पया मैं रहमत होई सतगुर सजन में।
ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮੇਰੇ ਸੁਖ ਨਾਮ ਹਰ ਸੋਭਾ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਖਬਰ ਨ ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਨਾਨਕ ਦਾਸ ਸੰਤ ਪਾਸ਼ੇ ਪਰਿਓ, ਰੱਖ ਲਿਓ ਇਹ ਬਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਸ਼ਰਨ ਤੁਹਾਰੀ, ਸ਼ਰਨ ਤੁਹਾਰੀ। ਤੋ ਇਹ ਸੀ ਛੋਟਾ ਵੀਰ ਸ਼ੁਭ ਕਰਮਨ ਸਿੰਘ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਕੀਰਤਨ ਸਰਵਣ ਕਰਵਾਇਆ ਸਾਨੂੰ ਸਭ ਨੂੰ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਟੀਚਰ, ਜਿਹੜੇ ਉਹਨਾਂ ਨੂੰ ਕੀਰਤਨ ਸਿਖਾਉਂਦੇ ਨੇ, ਜਿਨ੍ਹਾਂ ਤੋਂ ਸ਼ੁਭ ਕਰਮਨ ਕੀਰਤਨ ਸਿੱਖਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਿਵੇਂ ਇਸ ਬੱਚੇ ਨੂੰ ਕੀਰਤਨ ਸਿਖਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਤੁਸੀਂ ਸਾਨੂੰ ਦੱਸੋ ਕਿ ਤੁਸੀਂ ਸ਼ੁਭਕਰਮਨ ਸਿੰਘ ਜਿਨ੍ਹਾਂ ਦੀ ਅੱਖਾਂ ਦੀ ਜੋਤ ਨਹੀਂ ਹੈ ਉਹਨਾਂ ਨੂੰ ਕੀਰਤਨ ਕਿਵੇਂ ਸਿਖਾਉਂਦੇ ਹੋ? ਕਿੰਨਾ ਇਹ ਆਮ ਬੱਚਿਆਂ ਵਾਂਗ ਕੀਰਤਨ ਸਿਖਾਉਣਾ ਹੀ ਹੈ ਜਾਂ ਫਿਰ ਕੁਛ ਤੁਹਾਨੂੰ ਮੁਸ਼ਕਿਲ ਆਉਂਦੀ ਹੈ ਜਾਂ ਕਿ ਜੋ ਵੀ ਤੁਹਾਡਾ ਵਿਚਾਰ ਹੈ? ਨਹੀਂ ਜੀ, ਮੁਸ਼ਕਿਲ ਤਾਂ ਕੋਈ ਨਹੀਂ ਆਉਂਦੀ ਜੀ। ਜਿੱਦਾਂ ਵੀ ਕੋਈ ਆਮ ਬੱਚਾ ਸਿੱਖਦਾ ਹੈ ਉਸ ਤੋਂ ਵਧੀਆ, ਡਿਫਰੈਂਟ ਤੋਂ ਵਧੀਆ ਸਿੱਖਦਾ ਬੱਚਾ, ਰੋਜ਼ ਆਉਂਦਾ ਆਪਣੇ ਗੁਰਦੁਆਰਾ ਸਾਹਿਬ। ਹਾਂਜੀ, ਰੋਜ਼ ਕਲਾਸ ਲਾਈ ਦੀ ਹੈ, 1.5-2 ਘੰਟੇ ਆਣ ਕੇ ਕਲਾਸ ਲਾਈ ਦੀ ਹੈ, ਨਾਲ ਗੁਰਬਾਣੀ ਸਿਖਾਈ ਦੀ ਹੈ ਰੋਜ਼। ਹਾਂਜੀ, ਅਤੇ ਕੋਈ ਖਾਸ ਵਿਧੀ ਜਿਹਦੇ ਨਾਲ ਤੁਸੀਂ ਇਹਨਾਂ ਨੂੰ ਕੀਰਤਨ ਸਿਖਾਉਂਦੇ ਹੋ? ਖਾਸ ਵਿਧੀ ਇਹੀ ਹੈ ਜੀ, ਬਸ ਨਿਤਨੇਮ ਦੀ ਦਾਨ ਨਾਲ ਸਾਈ ਦੀ ਵਾਰ ਰੋਜ਼ ਨਹੀਂ ਸਿਖਾਈ ਦੀ ਇਹਨਾਂ ਨੂੰ, ਅਤੇ ਨਾਲ ਨਿਤਨੇਮ ਗੁਰਬਾਣੀ ਨਾਲ ਜੋੜਨੇ। ਅਤੇ ਇਹਨਾਂ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਜਿੱਦਾਂ ਇਹ ਵਜਾਉਂਦੇ ਨੇ, ਪਲੇ ਕਰਦੇ ਨੇ ਹਾਰਮੋਨੀਅਮ ਨੂੰ, ਕਿ ਕਿਵੇਂ ਕਿਹੜਾ ਸ਼ਬਦ ਕਿੱਥੇ ਪਲੇ ਕਰਨਾ ਆ? ਹਾਂਜੀ, ਪਹਿਲਾਂ ਤਾਂ ਥੋੜ੍ਹੀ ਮੁਸ਼ਕਲ ਆਉਂਦੀ ਸੀਗੀ, ਅਤੇ ਬਾਅਦ 'ਚ ਇਹਨੂੰ ਹੌਲੀ ਜਿਹਾ ਹੱਥ ਰੱਖ ਕੇ ਨਾਲ ਦੱਸਣਾ ਪੈਂਦਾ ਜੀ। ਹਾਂਜੀ ਹਾਂਜੀ, ਅਤੇ ਆਸਾਨੀ ਨਾਲ ਸਿੱਖ ਲੈਂਦੇ? ਹਾਂਜੀ ਸਿੱਖ ਲੈਂਦੇ। ਠੀਕ ਹੈ ਜੀ, ਸ਼ੁਰੂ ਤੋਂ ਤੁਸੀਂ ਇਹਨਾਂ ਨੂੰ ਕੀਰਤਨ ਸਿਖਾ ਰਹੇ ਹੋ? ਨਹੀਂ ਜੀ, ਇਹ ਅੰਮ੍ਰਿਤਸਰ ਪੜ੍ਹੇ ਸੀਗੇ, 5.5 ਸਾਲ ਉੱਥੇ ਯਤੀਮਖਾਨੇ ਲਾਏ ਇਹਨਾਂ ਨੇ ਜੀ। ਹਾਂਜੀ ਠੀਕ, ਅੰਮ੍ਰਿਤਸਰ ਉਹ ਦੇਖ ਕੇ। ਤੁਹਾਡੀ ਅਕੈਡਮੀ ਹੈ ਕੋਈ ਜਿੱਥੇ ਤੁਸੀਂ ਕੀਰਤਨ ਸਿਖਾਉਂਦੇ ਹੋ? ਕਿੰਨੇ ਕੁ ਬੱਚੇ ਆਉਂਦੇ ਉੱਥੇ? ਹੋਰ ਨਹੀਂ ਜੀ, ਇਹ ਇਕੱਲੇ ਅਜੇ ਆ ਰਿਹਾ ਉਸ ਪਿੰਡ 'ਚ। ਠੀਕ ਹੈ, ਹਾਂਜੀ ਅਕੈਡਮੀ ਨਹੀਂ ਹੈਗੀ। ਠੀਕ ਹੈ ਜੀ, ਸੋ ਇਹ ਹੈ ਸ਼ੁਭਕਰਮਨ ਸਿੰਘ ਜਿਹਨੇ ਸਾਨੂੰ ਬਹੁਤ ਹੀ ਸੋਹਣਾ ਕੀਰਤਨ ਸਰਵਣ ਕਰਵਾਇਆ। ਉਹਨਾਂ ਦੇ ਉਸਤਾਦ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਕਿ ਉਹ ਕਿਵੇਂ ਇਹਨਾਂ ਨੂੰ ਕੀਰਤਨ ਸਿਖਾਉਂਦੇ ਨੇ, ਅਤੇ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਬੱਚੇ ਹੋਣਗੇ, ਅਤੇ ਸਾਡੀ ਬੇਨਤੀ ਹੈ ਉਹਨਾਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਕਿ ਉਹ ਇਹੋ ਜਿਹੇ ਜਿਹੜੇ ਹੀਰੇ ਆ ਭੀੜ ਦੇ ਵਿੱਚ ਕਿਤੇ ਗਵਾਚੇ ਹੋਏ ਆ ਉਹਨਾਂ ਨੂੰ ਤਰਾਸ਼ ਕੇ ਸਾਹਮਣੇ ਲਿਆਉਣ, ਅਤੇ ਉਹ ਵੀ ਆਪਣੀਆਂ ਜਿਹੜੀਆਂ ਮੰਜ਼ਿਲਾਂ ਆ ਉਹਨਾਂ ਨੂੰ ਹਾਸਿਲ ਕਰ ਸਕਣ, ਕਿਉਂਕਿ ਇਹੋ ਜਿਹੇ ਬੱਚਿਆਂ ਦੇ ਵਿੱਚ ਕੁਦਰਤ ਨੇ ਖਾਸ ਗੁਣ ਭਰਿਆ ਹੁੰਦਾ ਆ, ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਜ਼ਾ ਖਬਰਾਂ ਅਤੇ ਨਵੀਆਂ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਵਾਸਤੇ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ ਸੁਰਖਾਬ ਟੀਵੀ। ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਉੱਤੇ ਦੇਖ ਰਹੇ ਹੋ ਤਾਂ ਸਾਡਾ ਫੇਸਬੁੱਕ ਪੇਜ ਰਹਿਮਤ ਟੀਵੀ ਵੀ ਲਾਈਕ ਅਤੇ ਫੋਲੋ ਕਰ ਲਓ।